बुजुर्ग को मैं पूछना चाह रहा हूँ कि अगर उधार तू बगैर जी नगद पैसे ने कोल हाँ नगद पैसे ने अगर काम किया जाए जी ते फिर काम किस तरह किया जाए, यानी कितने डंगर ले जान? फिर जे आवे हुण ते घर ओह ते अखराजात पे माल दे भी समझ ले पे ना कि मैं नौकर रखना सकना या मैं घर दा माल घर दे बंदे सामभ सकदे ने, फिर तो 5-10 भी लै सकदा। सही है। हाँ जी। संभालने वाला कोई नहीं, जेड़ा पट्ठे भी उन्हें मोल ही लैने ने, नौकर नूं भी देना वे, धार कढ़न वाले नूं भी उन्हें देना है, तो फिर उन्हें बचत नहीं आ सकती एक रुपये की, भावे नगद ने डंगर भावे नगद ने डंगर। अगर वो आप ही काम कर सकता है, आप ही कर सकता है, तो फिर आवे पर रोटी टुकर भी उन्हें चंगा अच्छा मिल सकता है, बंदियां च भी बह सकता है, आए गए भी सामभ सकता है, ये नगदा ना धंधा है। सही है। तो अगर वो कोल मुल मतलब पैसे लैके मुल ही डंगर लैके आता है जी, और घट तो घट अगर 5 डंगर भी रखता है जी, तो किन्ने क पैसे कमा ले करेगा महीने के 5 डंगर? जो डंगर ने 5 जो नगदा की गल कर जी जी, वो वंडा छंडा कढ़ के ना जी, तो रुपया को 50,000 बची जाता महीने का। सही है। अस्सलाम वालेकुम किसान वीरो, अज दी वीडियो दी खास गल है वे कि बुजुर्ग सानू मिले, इन्हों का 50 साल तो ज्यादा मझा रखने का तजर्बा है। जनाबे वाला किस्तां ते मज्जां लैनियां चाहीदियां ने कि नहीं लैनियां चाहीदियां? अगर कोई भरा किस्तां ते मज्जां लैना चाहुंदा है तो यह वीडियो जरूर वेखे, बाबा जी का नुकता नज़र अपनाए, तुसी इहदे नाल मुतफिक भी हो सकते हो और नहीं भी मुतफिक हो सकते। अगर तुसी बाबा जी की गल नाल इतफाक करते हो तो कमेंट करो, अगर नहीं करते फिर भी सानू कमेंट बॉक्स दस्यो। तो बाबा जी दियां बड़ियां ही सच्चियां खरियां ते दिल खोल के अज उन्होंने गल्लां कीतियां ने। इन्होंने किस्तां ते डंगर लैण दा ते घोड़ा ही कढ़ दिता है। उन्हां दा कहना है कि किस्तां ते डंगर लैण नालों बेहतर है कि तुसी पिंड छड्ड के टुर जाओ। जनाब इन्हां दियां दिल सड़ियां गल्लां ने और असी इन्हां दियां गल्लां जिहड़ियां हकीकत ते मंबी ने उह किसान भरावां तक पहुँचाना चाहते हैं। असी यह नहीं कहना चाहते कि तुसी डंगर ना लवो, तुहाडी अपनी मर्जी है, लेकिन साडा फर्ज बनता है कि असी किसान वीरां दी फार्मर भाइयां दी मदद करिए, हर लिहाज नाल उन्हां नूं चंगा मशवरा देईए। ते अज असी इस इंटरव्यू दे जरिए यह जाहिर करना चाहते हैं कि किस्तां ते मज्जां लैण दी हकीकत की है। तो आओ फिर बाबा जी का बड़ा खड़ाक वाला ते बड़ा दिल खोल के उन्होंने इंटरव्यू सानूं दिता है, वह सुनने हैं। तो चलो फिर वीडियो शुरू करने हैं। अस्सलाम वालेकुम। वालेकुम सलाम जी। बुजुर्गो की नाम है तुहाडा? मालक। तो माशाल्लाह कितनी उम्र हो गई तुहाडी? मेरी हो गई कोई 60-65 साल। ते डंगरां च रहिंदे कितनी उम्र हो गई है? डंगरां च रहिंदे हो गई है 50 तो भी वधी हो गई होएगी, 50 साल तुसीं ला लो। माशाल्लाह, यानी तुहाडा 50 साल दा डंगरां वाहियां सन, ढग्गियां दियां वाहियां सन, उदों माल घट मझां दा हुंदा सी ते ढग्गे बहुते हुंदे सन जिमींदारां दे कोल। इस वक्त पहलों कमाई ढग्गे करदे। ते तुहाडे कोल माशाल्लाह किन्ने डंगर ने इस टाइम? डंगर साडे कोल कोई 10 है, 10 मझां। 10 मझां, दो गाईयां ते 10 मझां। ठीक है। ते 10 मझां दा तुहाडा दुध किन्ना हो जांदा इक टाइम दा? दुध इक टाइम दा हुंदा जी साडा, दोवां टाइमां दा मान दुध च। मन दुध? ते क्यों दुध क्यों घट है? दुध इस बार घट है, कोई सुइयां ने, कोई सून वालियां ने, कोई खंड। लहरियां किनियां ने? विच लहरियां 4 ने, सही 4 ने लहर। ओ ज्यादा ज्यादा दुध किन्ना दंदी है एक मज? ज्यादा तो ज्यादा दुध दंदी है कोई टाइम दा दे छड़दी है 6-6 किलो, जड़ियां चंगियां दो मजां। सही है। हां जी, अहीं हुण झूठ नहीं बोलना, ते जड़ियां गाईयां ने ओ भी दे हड़दी ने कोई 5-5 किलो टाइम। ठीक है। ते इस वजह तुहाडा जणा दोवां टाइम दा मन हुंदा पिया? मन दुध दंदा जी। ਤੇ ਦੁੱਧ ਜਿਹੜਾ ਵੇ ਤੁਹਾਡਾ ਵੇਚਦਾ ਪਿਆ 80 ਰੁਪਏ ਕਿਲੋ? ਹੁਣ 80 ਹੋਇਆ ਤੇ ਪਹਿਲਾਂ 70 ਰੁਪਏ ਸੀ। ਅੱਛਾ। ਪਰ ਹੁਣ ਪਿਛਲੇ ਸਾਲ ਚ 70 ਸੀ, ਇਸ ਸਾਲ ਵਿੱਚ 80 ਰੁਪਏ। ਯਾਨੀ ਇਸ ਟਾਈਮ ਤੁਹਾਡਾ ਅਗਰ ਹਿਸਾਬ ਲਾਈਏ ਤੇ 10 ਮੱਝਾਂ ਤੋਂ ਤੁਹਾਨੂੰ ਦਿਹਾੜੀ ਦਾ 3200 ਰੁਪਏ ਮਿਲਦਾ ਪਿਆ? ਜੀ ਜੀ। ਸਾਡਾ ਜੀ ਹਾਂ ਮਾਲ ਲਿਆ ਸੀ 18 ਲੱਖ ਰੁਪਏ ਦਾ, 14 ਮੱਝਾਂ ਲਈਆਂ ਸਨ। ਅੱਛਾ। ਤੇ ਉਹਨਾਂ ਦੁੱਧ ਤੋਂ ਪੈਸੇ ਲਾਏ ਸਨ ਜਦੋਂ ਕੰਮ ਸਾਡਾ ਸੈੱਟ ਸੀ। ਅੱਛਾ। ਜਦੋਂ ਇਕੱਠੀਆਂ ਹੀ 14 ਸੂਈਆਂ ਹਨ, ਇਕੱਠੀਆਂ ਹੀ 14। अच्छा। हाँ जी। तो वो मज्जां दे उधार लईयां हन? उधार लईयां हन मज्जां? उधार लईयां सकी। उन्होंने अपने पैसे लाहड़े? उन्होंने अपने पैसे लाछड़े हन, फिर इतना फिर हौली हौली फिर हुण लथ गए तुहाडे अल्ला चाहे लथ गए ते माल हुण घर दा बणे ओहदे। सही हो गया। हाँ जी। ते 5 बंदे सारा काम नूं संभालण डे ने? हाँ जी, 5 घरे वी संभालने आ जी। ਕੰਮ ਵੰਡੇ ਨੇ ਕਿ ਫਲਾਣੇ ਨੇ ਪੱਠੇ ਪਾਣੇ ਨੇ, ਫਲਾਣੇ ਨੇ ਕੱਢਣੇ ਨੇ ਖੋਲਣ? ਜਦੋਂ ਪੱਠੇ 2-3 ਜਣੇ ਪੱਠੇ ਵੱਢ ਲੈਂਦੇ ਨਾ, ਫਿਰ ਉਹਨਾਂ ਨੂੰ ਪੇ ਹੱਥ ਛੱਡ ਨਾਲ ਪਵਾਉਂਦੇ ਨੇ, ਕੋਈ 4 ਰੁਪਈਏ ਹੁਣ ਤੇ ਘਰ ਦਾ ਖਰਚਾ ਪੂਰਾ ਪਿਆ ਹੋਏ। ਸਹੀ ਹੋ ਗਿਆ। ਉਂਝ ਤੁਹਾਡੀ ਨਜ਼ਰ ਦੇ ਵਿੱਚ ਤੁਸੀਂ ਇਹ ਤਜਰਬਾ ਕੀਤਾ ਹੈ ਕਿ ਕਿਸੇ ਬੰਦੇ ਨੂੰ ਇਹ ਕੰਮ ਕਰਨਾ ਚਾਹੀਦਾ ਹੈ, ਉਧਾਰ ਡੰਗਰ ਲੈਣੇ ਚਾਹੀਦੇ ਨੇ ਕਿਸੇ ਨੂੰ? ਤੁਸੀਂ ਉਧਾਰ ਲੈਣ ਕੇ ਡੰਗਰ ਨਾਲੋਂ ਮੰਜੀ ਜੁਲੀ ਚੁੱਕ ਕੇ ਪਿੰਡੋਂ ਤੁਰ ਜਾਣਾ ਚਾਹੀਦਾ? ਜ਼ਬਰਦਸਤ। ਯਾਨੀ ਤੁਸੀਂ ਮਸ਼ਵਰਾ ਦਿੰਦੇ ਹੋ ਕਿ ਇਸ ਕੰਮ 'ਚ ਕੋਈ ਨਾ ਫਸੇ? ਇਸ ਕੰਮ 'ਚ ਉਧਾਰ ਲੈ ਕੇ ਕੋਈ ਨਾ ਫਸੇ, ਜਿਹਦੇ ਕੋਲ ਖਰਾਜਾਤ ਘਰ ਦੇ ਨਾ, ਉਹ ਬਿਸ਼ੱਕ ਧੰਦਾ ਚਲਾਏ, ਉਹਨੂੰ ਘਾਟਾ ਵੀ ਪੈ ਜਾਏ ਤਾਂ ਵੀ ਕੋਈ ਨਹੀਂ, ਘਰ ਦੇ ਰਕਮ ਹੈ।
ਯਾਨੀ ਕਿ ਤੁਸੀਂ 15 ਡੰਗਰ ਉਧਾਰ ਲੈ ਕੇ ਤੇ ਤਜਰਬਾ ਕਰ ਚੁੱਕੇ ਹੋ ਔਰ ਤੁਸੀਂ ਮਸ਼ਵਰਾ ਹੀ ਦਿੰਦੇ ਹੋ ਕਿ ਉਧਾਰ ਡੰਗਰ ਨਾ ਲੈ ਜਾਣ ਇਸ ਵਾਸਤੇ ਭਈ ਜੇ ਤੇ ਅਸੀਂ ਨਗਦਾਂ ਦੇ ਲੈ ਆਉਂਦੇ ਤੇ ਐਕਚੁਲੀ ਇੱਕ ਅੱਧਾ ਬੱਚਾ ਸਾ ਅਸੀਂ ਬਾਹਰ ਕੀਤਾ ਨੇ ਜਿਹੜੇ ਪੈਸੇ ਲਾਏ ਨੇ ਕਿਤੇ ਟਿਕਾਣੇ ਤੇ ਲਾਉਂਦੇ ਸਾਡੇ ਬੱਚੇ ਬਾਹਰ ਜਾਂਦੇ ਅੱਛਾ ਇਹ ਦੱਸੋ ਕਿ ਉਧਾਰ ਜਦ ਤੁਸੀਂ ਡੰਗਰ ਲਏ ਉਹ ਤੁਹਾਨੂੰ ਇੱਕ ਮੱਝ ਕਿੰਨੇ 'ਚ ਪਈ 2.5 ਲੱਖ 'ਚ 2.5 ਲੱਖ 'ਚ ਇਹ ਕਿੰਨੀ ਦੇਰ ਪਹਿਲੇ ਦੀ ਗੱਲ ਹੈ ਇਹ ਕੋਈ 3 ਸਾਲ ਹੋ ਗਏ 3 ਸਾਲ ਪਹਿਲੇ 2.5 ਲੱਖ ਦੀ ਹਾਂਜੀ ਠੀਕ ਹੈ ਤੁਹਾਡੀ ਨਗਦ ਵਿੱਚ ਕੋਈ ਫਾਇਦਾ ਨਹੀਂ ਫਿਰ ਉਧਾਰ ਲੈਣ ਦਾ ਤੇ ਅਗਰ ਨਗਦ ਲੈ ਬੰਦਾ ਤੇ ਕਿੰਨੀਆਂ ਥੋੜੀਆਂ ਲੈ ਲੈ ਭਾਵੇਂ ਜੀ ਜਦੋਂ ਨਗਦ ਲੈਣਾ ਉਦੋਂ ਪਏ ਆ 10 ਲੈਣ ਨਾਲੋਂ 5 ਲੈ ਲਓ ਦੁੱਧ ਵਾਲੀਆਂ ਲੈ ਲਓ ਤੇ 10 ਜਣਾ ਕੰਮ ਕਰ ਠੀਕ ਹੋ ਗਿਆ ਤੇ ਅਗਰ ਜਿਹਦੇ ਕੋਲ ਸਰਮਾਇਆ ਹੈ ਹੀ ਨਹੀਂ ਉਹ ਕੀ ਕਰੇ ਜਿਹਦੇ ਕੋਲ ਸਰਮਾਇਆ ਹੈ ਨਹੀਂ ਉਹ ਦਿਹਾੜੀ ਦਾ ਪਾ ਵਿਚਾਰਾ ਪਿਆ ਕਰੇ ਇਸ ਕੰਮ ਉਧਾਰ ਵੱਲ ਨਾ ਜਾਏ ਸਹੀ ਉਹ ਭਾਵੇਂ ਇੱਕ ਜਗ੍ਹਾ ਦੇ ਕੇ ਲੈ ਲੈ ਹਾਂਜੀ ਉਧਾਰ ਨਾ ਲੈ ਉਧਾਰ ਨਾ ਲਵੇ ਇਹ ਵਾਸਤੇ ਕਿ ਉਹਦੇ ਅਖਰਾਜਾਤ ਪੂਰੇ ਨਹੀਂ ਇੱਕ ਨੂੰ ਡੰਗਰਾਂ ਨੇ ਕਰਨੇ ਤੇ ਉਹ ਦਿਹਾੜੀ ਦਾ ਪਾ ਲਾਂਦਾ ਤੇ ਸ਼ਾਮ ਨੂੰ ਰੁਪਈਏ 4 ਲੱਖ ਜੇ ਨੂੰ ਤਾਂ ਆਪਣੇ ਬਾਲ ਬੱਚੇ ਦੀ ਕੋਈ ਖਰਚਾ ਤੇ ਬਣਾ ਨਹੀਂ ਅੱਛਾ ਇੱਕ ਬੜੀ ਅਹਿਮ ਗੱਲ ਤੇ ਨੇਕ ਮਸ਼ਵਰਾ ਦੇਣਾ ਜੇ ਸੱਚਾ ਜੀ ਕੁਝ ਲੋਕ ਕਹਿੰਦੇ ਨੇ ਕਿ ਉਧਾਰ ਲੈਣੀਆਂ ਚਾਹੀਦੀਆਂ ਨੇ ਉਹ ਕਰਜ਼ ਲਾਥੀ ਜਾਂਦਾ ਤੇ ਤੁਸੀਂ ਤਾਂ ਕੰਮ ਕਰਕੇ ਵੇਖਿਆ ਜੀ ਜਿਹੜੇ ਲੋਕ ਕਹਿੰਦੇ ਨੇ ਕਿ ਚੰਗੀ ਮੱਝ ਲੈਣੀ ਚਾਹੀਦੀ ਜਿਹੜੀ ਕਿ 15-20 ਕਿਲੋ ਦੁੱਧ ਦਿੰਦੀ ਹੈ ਜੀ ਜੀ ਅਗਰ ਜਿਹੜੀ ਬਹੁਤਾ ਦੁੱਧ ਦੇਣ ਵਾਲੀ ਮੱਝ ਹੈ ਉਹ ਵੀ ਉਧਾਰ ਲਈਏ ਫਿਰ ਵੀ ਨਿਵਾਰਾ ਖਾਂਦੀ ਫਿਰ ਵੀ ਨਿਵਾਰਾ ਖਾਂਦੀ ਇਸ ਵਾਸਤੇ ਨਿਵਾਰਾ ਖਾਂਦੀ ਫਿਰ ਮੁਲਾਜ਼ਮ ਜਿੱਦਾਂ ਉਧਾਰ ਲਈ ਤੇ ਫਿਰ ਨਾਲ ਮੁਲਾਜ਼ਮ ਰੱਖਣਾ ਪੈਂਦਾ ਹੁਣ ਘਰ ਦੇ ਇੰਨੇ ਜੀ ਤੇ ਨਹੀਂ ਜਿੰਨੇ ਕਿ ਅਸੀਂ ਆਪੇ ਦੱਸਣੇ ਸਾਡੇ ਘਰ ਦੇ ਜੀ ਉਹਦੇ ਤੋਂ ਫਿਰ ਅਖਰਾਜਾਤ ਕਰਨੇ ਪੈਂਦੇ 15-16 ਹਜ਼ਾਰ ਰੁਪਈਆ ਫਿਰ ਪੱਠੇ ਪਾਉਣ ਵਾਲੇ ਨੂੰ ਦੇਣਾ ਪੈਂਦਾ ਫਿਰ ਗੋਹਾ ਸੁੱਟਣ ਵਾਲਿਆਂ ਨੂੰ ਦੇਣਾ ਪੈਂਦਾ ਸਮਝਦੇ ਹੋ ਨਾ ਫਿਰ ਸਹੀ ਹੈ ਉਹਦੇ ਚੋਂ ਜਦੋਂ ਸਾਰੇ ਅਖਰਾਜਾਤ ਕੱਢੀਏ ਨਾ ਤਾਂ ਉਹਦੇ 'ਚ ਬੱਚਤ ਨਹੀਂ ਆ ਸਕਦੀ ਅਗਰ ਉਹ ਆਪ ਇਹ ਕਰਨ ਤਾਂ ਫਿਰ ਵੀ ਘਰ ਦੇ ਬੰਦੇ ਹੋਣ ਤੇ ਫਿਰ ਮਿਸਾਲ ਹੈ ਹੌਲੀ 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 ਫਿਰ ਉਧਾਰ ਜਿਹੜਾ ਸਹਿਜੇ ਸਹਿਜੇ ਵੀ ਆਪਣੇ ਜਿਹੜੇ ਛੋ ਛਾ ਨਾ ਕਰੀਏ ਤਾਂ ਫਿਰ ਉਧਾਰ ਨਹੀਂ ਲੈਂਦਾ ਬਿਲਕੁਲ ਬਾਲ ਬੱਚਾ ਵੀ ਰੋਲ ਜਾਂਦਾ ਆਪਣਾ ਆਪ ਹੀ ਮਰ ਜਾਂਦਾ ਲੈਣ ਵਾਲਾ ਰੋਜ਼ ਦਿਹਾੜੀ ਜਦੋਂ ਲੈਣ ਵਾਲਾ ਆਉਂਦਾ ਉਦੋਂ ਟੁੱਕਰ ਖਾਣ ਤੇ ਦਿਲ ਨਹੀਂ ਕਰਦਾ ਪਤਾ ਨਹੀਂ ਚੰਗਾ ਕੂਣਾ ਕਿ ਮਾੜਾ ਕੂਣਾ ਇਹਨੇ ਗਾਲ ਕੱਢ ਦੇਣੀ ਹੈ ਕਿ ਆਰਾਮ ਨਾ ਕੂਣਾ ਜਦੋਂ ਮੱਝਾਂ ਲਈਆਂ ਹਨ ਯਕੀਨ ਕਰਿਓ ਅੱਲਾ ਪਾ ਜੀ ਕਿਸਮੇ ਦੋ ਦਿਨ ਰੋਟੀ ਨਹੀਂ ਦਿਲ ਖੜਦਾ ਖਾਣ ਦੇ ਜਦੋਂ ਲੈਣ ਵਾਲੇ ਆਉਂਦੇ ਨਾ ਹੁੰਦਾ ਕਿ ਜਾਣਾ ਆਹਾਂ ਨਹੀਂ ਜਾਣ ਜਾਣਾ ਦੇ ਮੱਝਾਂ ਸਾਨੂੰ ਬਈ ਇੰਨੀਆਂ ਮਹਿੰਗੀਆਂ ਲਈਆਂ ਤਾਂ ਮੁੜ ਕੇ ਆਉਂਦੇ ਲੱਖ ਲੱਖ ਦੇ ਦਿਓ ਸਾਰੀਆਂ ਜਦੋਂ ਉਹਨਾਂ ਦੇ ਪੈਸੇ ਅੜ ਜਾਂਦੇ ਹਨ ਜਦੋਂ ਕਿਸ਼ਤ ਨਹੀਂ ਇਹਨਾਂ ਨੂੰ ਦਿੱਤੀ ਜਾਂਦੀ ਉਦੋਂ ਜਾਣਾ ਫਿਰ ਦਿਓ ਡੰਗਰ ਸਾਨੂੰ 4-5 ਸਹੀ ਹੈ ਤੇ ਦਿਓ ਹੁਣ ਭੋ ਦੇ ਭਾ ਦਿੱਤੀਆਂ 2.5-2.5 ਲੱਖ ਦੀਆਂ ਤੇ ਹੁਣ ਲੱਖ ਲੱਖ ਦੀਆਂ ਤੁਹਾਨੂੰ ਕਿਹੜੇ ਰੁਕ ਦੇਈ ਅਸੀਂ ਤਾਂ ਫਿਰ ਮਰ ਜਾਂਦੇ ਹਾਂ ਵਾਪਸ ਮਈਆਂ ਲੱਖ ਲੱਖ ਉਹ ਕਿਸ਼ਤ ਕਿਸ ਤਰ੍ਹਾਂ ਅੱਧੇ ਪੈਸੇ ਪਹਿਲੇ ਦਿੱਤੇ ਹੁੰਦੇ ਨੇ ਜਾਂ ਅੱਧੇ ਪੈਸੇ ਪਹਿਲਾਂ ਨਹੀਂ ਦਿੰਦੇ ਫਿਰ ਮੈਂ ਹੀ ਦਿੰਦੇ ਤੇ ਕਿਸ਼ਤ ਕਿੰਨੀ ਹੁੰਦੀ ਹੈ ਜ਼ਿਆਦਾ ਜ਼ਿਆਦਾ ਘੱਟ ਤੋਂ ਘੱਟ ਦੋ ਮੱਝਾਂ ਦੀ 50,000 ਰੁਪਈਆ ਬੜੀ ਹੋਏ ਤੇ ਕਿਸ਼ਤ ਦੋ ਮੱਝਾਂ ਦੀ 50,000 ਹਾਂਜੀ ਕਿਸ਼ਤ ਕਿੰਨੇ ਮਹੀਨੇ ਬਾਅਦ ਆਉਂਦੀ 10-10 ਅੱਛਾ ਯਾਨੀ ਮਹੀਨੇ ਦੇ ਮਹੀਨੇ ਜਿਹੜਾ ਮਹੀਨੇ ਦੇ ਮਹੀਨੇ ਕਿਸ਼ਤ ਤਾਰਨੀ ਪੈਂਦੀ ਜੀ ਅੱਛਾ ਹਾਂਜੀ ਤਾਂ ਇਹ ਤੇ ਬੰਦਾ ਥੱਲੇ ਲੱਗ ਜਾਂਦਾ ਹਾਂਜੀ ਸ਼ਾਮੀ ਨਾਲ ਦਾ ਵਕਫਾ ਵੀ ਹੋਏ ਤੇ ਫਿਰ ਵੀ ਸਾਰ ਦੂਮ ਦਾ ਵੀ ਵਕਫਾ ਹੋਏ ਫਿਰ ਕਿਹਾ ਸਲਾ ਜਾਂ ਕਿਸ਼ਤੀ ਘੱਟ ਹੋਏ ਕਿਸ਼ਤੀ ਘੱਟ ਹੋਏ ਨਹੀਂ ਉਹ ਤੁਹਾਨੂੰ ਬਿਲਕੁਲ ਸਕੀਮ ਸਹੀ ਦੱਸੀ ਉਹ ਲੋਕਾਂ ਨੂੰ ਨੇਕ ਮਸ਼ਵਰਾ ਦਿੱਤਾ ਹੈ ਹਾਂਜੀ ਕਿ ਅਗਰ ਕਾਰੋਬਾਰ ਕਰਨਾ ਹੈ ਤੇ ਇੱਕ ਮੱਝ ਲੈ ਲਓ ਭਾਵੇਂ ਆਪਣੀ ਲੈ ਲਓ ਹਾਂਜੀ ਔਰ ਅਗਰ ਤੁਹਾਡੇ ਕੋਲ ਉਂਝ ਕੋਈ ਐਕਸਟਰਾ ਸਰਮਾਇਆ ਪਿਆ ਤਾਂ ਫਿਰ ਭਾਵੇਂ ਉਧਾਰ ਲੈ ਲਓ ਉਧਾਰ ਲੈ ਲਓ ਤੁਹਾਡੇ ਕੋਲ ਸਾਹਮਣ ਵਾਲੇ ਘਰ ਦੇ ਹੈ ਨੇ ਜਿਹੜੇ ਘਰ ਦੀ ਜ਼ਮੀਨ ਹੈ ਉਹਦੇ ਵਿੱਚ ਪੱਠੇ ਬੀਜਿਆ ਹੁਣ ਸਾਡੇ ਕੋਲ ਰਕਬਾ ਵੀ ਥੋੜ੍ਹਾ ਸੀ ਮਾਲ ਜਦੋਂ ਅਸੀਂ ਲਿਆ ਮਸਾਂ ਘਰ ਦੇ ਰੋਟੀ ਜੋ ਗਈ ਪੈਲੀ 5-4 ਕਿੱਲੇ ਪੈਲੀ ਇਹਨਾਂ ਤੋਂ ਮਹਾਂ ਜੀਆਂ ਦੀ ਰੋਟੀ ਬਣਦੀ ਉਹਦੀ ਬੀਜੀ ਹੋਏ ਜੀ ਅਸੀਂ ਫਿਰ ਪੱਠੇ ਲੈ ਲਾ ਕੇ ਮੁੱਲ ਝਾੜਦੇ ਸਾਂ ਕਦੇ 11 ਤੋਂ ਲੈ ਲੈਣੇ ਕਦੇ ਗਡਗੋਰਾਂ ਤੋਂ ਲੈ ਲੈਣੇ ਫਿਰ ਉਹ ਤੇਲ ਵੀ ਬਾਲਣਾ ਅਹਾਂ 1 ਲੱਖ ਰੁਪਏ ਦਾ ਕਮਾਲ ਲਾਉਣ ਬਾਹਰੋਂ ਝਾੜ ਛੜਿਆ ਫਿਰ ਜਦੋਂ ਕਿਸ਼ਤ ਅੜ ਜਾਂਦੀ ਸੀ ਨਾ ਜਦੋਂ ਪੱਠੇ ਬਾਹਰ ਲੈਣੇ ਪੈਂਦੇ ਹਨ ਉਦੋਂ ਫਿਰ ਕਿਸ਼ਤ ਵੀ ਅੜ ਜਾਂਦੀ ਤੇ ਬਜ਼ੁਰਗੋ 50 ਸਾਲਾਂ ਦਾ ਤੁਹਾਡਾ ਤਜਰਬਾ ਹੈ ਤੇ 50 ਸਾਲਾਂ 'ਚ ਤੁਸੀਂ ਕੋਈ ਐਸਾ ਬੰਦਾ ਵੀ ਵੇਖਿਆ ਜਿਹਨੇ ਕਿਸ਼ਤਾਂ ਦੇ ਕੰਮ ਕਰਕੇ ਤਾਂ ਸੁਰੂ ਹੋਇਆ ਹੋਏ ਨਾ ਜੀ ਹਾਂ ਕੋਈ ਨਹੀਂ ਆਪਣੇ ਸਮਾਜ 'ਚ ਵੇਖਿਆ ਜਿਹਨੇ ਘਰ ਦਾ ਕੋਈ ਧੰਦਾ ਕੀਤਾ ਉਹ ਆਜ਼ਾਦ ਹੈ ਜਿਹਨੇ ਕਰਜ਼ਾ ਚੁੱਕਿਆ ਉਹ ਮਰਿਆ ਹੀ ਮਰਿਆ ਉਹ ਜਿਉਂਦਾ ਨਹੀਂ ਗਿਆ ਸਹੀ ਹੋ ਗਿਆ ਬਜ਼ੁਰਗੋ ਮੈਂ ਪੁੱਛਣਾ ਚਾਹ ਰਿਹਾ ਵਾਂ ਕਿ ਅਗਰ ਉਧਾਰ ਤੋਂ ਬਗੈਰ ਜੀ ਨਗਦ ਪੈਸੇ ਨੇ ਕੋਲ ਨਗਦ ਪੈਸੇ ਨਾਲ ਅਗਰ ਕੰਮ ਕੀਤਾ ਜਾਏ ਜੀ ਤੇ ਫਿਰ ਇਹ ਕੰਮ ਕਿਸ ਤਰ੍ਹਾਂ ਕੀਤਾ ਜਾਏ ਯਾਨੀ ਕਿੰਨੇ ਡੰਗਰ ਲੈ ਜਾਣ ਫਿਰ ਜੇ ਆਵੇ ਹੁਣ ਤੇ ਘਰ ਉਹ ਤੇ ਅਖਰਾਜਾਤ ਫਿਰ ਮਾਲ ਦੇ ਵੀ ਸਮਝ ਲਏ ਪਈ ਨਾ ਕਿ ਮੈਂ ਨੌਕਰ ਰੱਖ ਨਾ ਸਕਣਾ ਜਾਂ ਮੈਂ ਘਰ ਦਾ ਮਾਲ ਘਰ ਦੇ ਬੰਦੇ ਸਾਂਭ ਸਕਦੇ ਨੇ ਫਿਰ ਤੋਂ 5-10 ਵੀ ਲੈ ਸਕਦਾ ਸਹੀ ਹੈ ਹਾਂਜੀ ਤੇ ਜੇ ਕਿੰਨੇ ਸੰਭਾਲਣ ਵਾਲਾ ਕੋਈ ਨਹੀਂ ਜਿਹੜਾ ਪੱਠੇ ਵੀ ਉਹਨੇ ਮੁੱਲ ਹੀ ਲੈਣੇ ਨੇ ਨੌਕਰ ਨੂੰ ਵੀ ਦੇਣਾ ਵੇ ਧਾਰ ਕੱਢਣ ਵਾਲਿਆਂ ਨੂੰ ਵੀ ਉਹਨੇ ਦੇਣਾ ਤੇ ਫਿਰ ਉਹਨੂੰ ਬੱਚਤ ਨਹੀਂ ਆ ਸਕਦੀ 1 ਰੁਪਈਏ ਦੀ
₹50,000 ਬਚੀ ਜਾਂਦਾ ਮਹੀਨੇ ਦਾ। ਸਹੀ ਹੈ, ਨਗਦਾਂ ਦਾ ਪਰ ਕੰਮ ਕੀਤਾ ਹੋਇਆ। ਠੀਕ ਹੈ, ਹਾਂਜੀ। ਤੇ ਦੂਸਰੇ ਨੰਬਰ ਤੇ ਇਸ ਕੰਮ ਚ ਕੋਈ ਮਸਾਇਲ ਵੀ ਆਉਂਦੇ ਨੇ, ਯਾਨੀ ਡੰਗਰ ਬਿਮਾਰ ਵੀ ਹੋ ਸਕਦੇ ਨੇ? ਹਾਂਜੀ, ਡੰਗਰ ਬਿਮਾਰ ਹੋ ਸਕਦੇ ਨੇ ਡੰਗਰਾਂ ਦੇ, ਫਿਰ ਪੈਸੇ ਵੀ ਲੱਗਦੇ। ਹੁਣ ਜਿਹੜੀਆਂ ਮਹੀਆਂ ਹੁਣ ਸਾਡੇ ਕੋਲ ਸੂਈਆਂ ਨੇ, ਇੱਕ ਮਹੀ ਸੂੰਦਿਆਂ ਸਾਰੀ ਦੂਜੇ ਦਿਨ ਉਹਦੇ ਥੱਲੇ ਇੱਕ ਧਾਰ ਨਹੀਂ ਸੀ ਰਹੀ, ਇੱਕ ਧਾਰ ਹੀ ਉਹ ਦੇਖ ਲਏ ਸਨ, ਬੌਲਾ ਸਿਰਫ ਚੋਇਆ ਤੇ ਮਹੀ ਖਲੋ ਗਈ। ਉਹਦੀ ਕੀ ਵਜ੍ਹਾ ਹੋਈ? ਉਹਦੀ ਵਜ੍ਹਾ ਹੋਈ ਅੱਲਾ ਜੀ ਬਿਹਤਰ ਜਾਣਦਾ ਜੀ, ਮਹੀ ਨੂੰ ਕੋਈ ਨਾ ਕੋਈ ਗੱਲ ਹੋਈ ਤੇ ਉਹਨੂੰ ਕੀ ਇਹ ਸਾੜੂ ਪੈ ਗਿਆ, ਫਲਾਣ ਹੋ ਗਿਆ। ਡੰਗਰ ਪਹਿਲਾਂ ਵੀ ਨੁਕਸਦਾਰ ਹੋ ਜਾਂਦਾ, ਜਿਹੜੀਆਂ ਮੱਝਾਂ ਹਾਲੀਆਂ ਉਹਨਾਂ ਮੱਝਾਂ ਦੇ ਵਿੱਚੋਂ 3 ਮੱਝਾਂ ਸਾਡੀਆਂ ਨੁਕਸਾਨ ਵੀ ਹੋ ਗਈਆਂ। ਅੱਛਾ, ਹਾਂਜੀ। ਅਤੇ ਕੋਈ ਦੇਸੀ ਇਲਾਜ ਕਰ ਲੈਂਦੇ ਹੋ ਡੰਗਰਾਂ ਦੇ? ਦੇਸੀ ਸਾਡੇ ਕੋਲ ਤਾਂ ਇਹੋ ਜਿਹੇ ਭਾਈ, ਅਸੀਂ ਆਉਂਦੇ ਹਾਂ ਭੈਰੀਆਂ ਮਿਰਚਾਂ ਤੇ ਕਰ ਦੇਵੋ ਇਹਨੂੰ, ਇਹ ਪੱਠੇ ਪੀ ਨਹੀਂ ਖਾਂਦੀ, ਅੱਜ ਖਲੋ ਗਈ, ਅੱਜ ਐਹ ਖੋ ਗਈ, ਇਹਨੂੰ ਗੁੜ ਦਿਓ, ਇਹਨੂੰ ਗੰਢੇ ਦਿਓ, ਸਾਡੇ ਕੋਲ ਟੂਣਾ ਝੰਜ ਰਿਹਾ ਜੀ। ਸਹੀ ਹੈ, ਹਾਂਜੀ। ਠੀਕ ਹੈ ਬਜ਼ੁਰਗੋ, ਤੁਸੀਂ ਬੜੀ ਜ਼ਬਰਦਸਤ ਗੱਲਾਂ ਸੁਣਾਈਆਂ ਨੇ। ਅਸਲਾਮ ਵਾਲੇਕੁਮ, ਜਜ਼ਾਕ ਅੱਲਾਹ।